ਵਾਹਿਗੁਰੂ ਜੀ ਕਾ ਖਾਲਸਾ। ਸੱਤ ਜਨਵਰੀ ਤੋਂ ਜਿਹੜਾ ਚੰਡੀਗੜ੍ਹ ਦੀ ਬਲੂਹਾਂ ਤੇ ਕੌਮੀ ਇਨਸਾਫ ਮੋਰਚਾ ਲੱਗਿਆ ਵਾ, ਉਹ 'ਚ ਸਾਰੀ ਜਥੇਬੰਦੀਆਂ ਨਿੱਜੀ ਤੌਰ 'ਤੇ ਸਾਡਾ ਸਾਥ ਦੇ ਰਹੀਆਂ। ਇੱਕ ਬਲਵਿੰਦਰ ਸਿੰਘ ਜਿਹੜਾ ਤਾਲਮੇਲ ਕਮੇਟੀ 'ਚ ਮੈਂਬਰ ਹੈ, ਉਹਨੇ ਅੱਜ ਇੱਕ ਕੋਈ ਬਿਆਨ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ਼। ਸੋ ਉਸ ਦਾ ਕੌਮੀ ਇਨਸਾਫ ਮੋਰਚੇ ਨਾਲ ਕੋਈ ਸੰਬੰਧ ਨਹੀਂ ਉਸ ਬਿਆਨ ਦਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜਿਸ ਦਿਨ ਤੋਂ ਇਹ ਮੋਰਚਾ ਲੱਗਿਆ ਸਾਡਾ ਸਾਥ ਦੇ ਰਹੇ ਹੈ। ਉਹਨਾਂ ਦੇ ਸਿੰਘ ਇੱਥੇ ਆਪਣਾ ਟੈਂਟ ਲਾ ਕੇ ਹਨ, ਉਹਨਾਂ ਦਾ ਨਿੱਜੀ ਹੈ। ਅਸੀਂ ਕੱਲ੍ਹ ਨੂੰ ਤਾਲਮੇਲ ਕਮੇਟੀ ਦੀ ਜੇ ਤਾਂ ਉਹ ਇਸ ਬਿਆਨ ਪ੍ਰਤੀ ਮਾਫ਼ੀ ਮੰਗ ਕੇ ਅੱਗੇ ਤੋਂ ਸੁਧਾਰ ਕਰਦੇ ਹਾਂ ਤਾਂ, ਵਰਨਾ ਅਸੀਂ ਬਣਦੀ ਕਾਰਵਾਈ ਉਸ ਤਾਲਮੇਲ ਕਮੇਟੀ ਵਿੱਚ ਕੀਤੀ ਜਾਵੇਗੀ। ਸੋ ਜਿਨ੍ਹਾਂ ਵੀ ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਹੈ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਤਿਕਾਰ ਕਰਦੇ ਹਾਂ, ਉਹ ਕੌਮ ਦੀ ਲੜਾਈ ਲੜ ਰਹੇ ਹੈ। ਫਿਰ ਵੀ ਜਾਣੇ ਅਣਜਾਣੇ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਉਹਦੀ ਮਾਫ਼ੀ ਵੀ ਮੰਗਦਾ ਮੈਂ ਨਿੱਜੀ ਤੌਰ 'ਤੇ। ਸੋ ਸੰਗਤਾਂ ਨੂੰ ਇਸ ਪ੍ਰਤੀ ਸੁਚੇਤ ਹੋ ਜਾਣਾ ਚਾਹੀਦਾ, ਉਹਦੇ ਨਾਲ ਕੌਮੀ ਇਨਸਾਫ ਮੋਰਚੇ ਦਾ ਕੋਈ ਸੰਬੰਧ ਨਹੀਂ। ਮੈਂ ਉਸ ਦੇ ਬਿਆਨ ਨੂੰ ਕੰਡੈਮ ਕਰਦਾ। ਸੋ ਸੰਗਤਾਂ ਇਸ 'ਤੇ ਪਹਿਰਾ ਦੇਣ ਦੀ। ਵਾਹਿਗੁਰੂ ਜੀ ਕਾ ਖਾਲਸਾ। ਬਾਪੂ ਜੀ ਉਹ ਮਾਫ਼ੀ ਨਾ ਮੰਨੋ, ਕੱਲ੍ਹ ਨੂੰ ਮੰਗੇ ਤੇ ਫਿਰ ਤੁਸੀਂ ਉਹਦੇ ਕਾਰਵਾਈ ਕਰ ਸਕਦੇ। ਦੇਖੋ ਤਾਲਮੇਲ ਕਮੇਟੀ ਦੀ ਮੀਟਿੰਗ ਸੱਦੀ ਜਾਵੇਗੀ, ਜੇ ਨਾ ਮੰਗਿਆ ਫਿਰ ਅਸੀਂ ਮੌਕੇ ਤੇ ਜੋ ਤਾਲਮੇਲ ਕਮੇਟੀ ਫੈਸਲਾ ਕਰੇਗੀ ਉਹ ਲਾਗੂ ਕੀਤਾ ਵਾਹਿਗੁਰੂ ਜੀ।